ਮੈਂ ਬਈ ਅੱਜ ਸੂਰਾਂ ਦੇ ਫਾਰਮ ਤੇ ਗਿਆ। ਸਭ ਤੋਂ ਪਹਿਲਾਂ ਬਈ ਮੈਨੂੰ ਆ ਛੋਟਾ ਜਿਹਾ ਬੱਚਾ ਮਿਲਿਆ। ਬਾਈ ਇਹਦੀ ਲੱਤ ਤੇ ਇਹਦੀ ਮਾਂ ਨੇ ਵਜਨ ਦੇਤਾ, ਇਹਦੇ ਤੋਂ ਵਿਚਾਰੇ ਤੋਂ ਉੱਠ ਨਹੀਂ ਹੁੰਦਾ। ਇਹਨੂੰ ਛੱਡ ਕੇ ਬਈ ਮੈਂ ਅੱਗੇ ਵਧ ਗਿਆ। ਬਾਈ ਇਹ ਫਾਰਮ ਵਿੱਚ ਟੋਟਲ 140 ਸੂਰ ਨੇ। ਬਾਈ ਸੁਣੀ ਆਵਾਜ਼, ਦੇਖਿਆ ਕਿੰਨੀ ਉੱਚੀ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਫਾਰਮ ਦਾ ਬਾਈ ਵੱਡਾ ਵਲੌਗ ਦੇਖਿਓ, ਕਿੰਨੀ ਬੱਚਤ ਕਿੰਨਾ ਘਾਟਾ ਸਭ ਪਤਾ ਲੱਗ ਜੂ। ਮੈਂ ਫਾਰਮ ਤੋਂ ਬਾਹਰ ਆ ਗਿਆ। ਵੱਢਦਾ ਹੋਊ ਨਾ ਇਹ ਦੋਵੇਂ ਵੱਢਦੇ ਨੇ। ਹਾਂ ਬਾਈ ਰਾਖੀ ਨੂੰ 1 ਨੰਬਰ ਨੇ, ਜਮਾ ਦੇਸੀ ਬਰੀਡ ਆ।